और खाट दर्शन ब्रह मादक स्मरंथ गुना गावे गुण शेष सहस जिहवा रस आद अंत लिव लाग तुना गावे गुण महादेव बैरागी जिन ध्यान निरंतर जान्यो काब काल सजास गावो गुर नानक राज जोग जिन माण्यो सज्जन सच्चा पातशाह सिर शाह जिस पास बैठिया सोहिया सबना दा वेसा हो सतनाम श्री वाहिगुरु साहिब जी राग सूही संत महला पंजवा घर दूजा एक ओंकार सरगुर प्रसाद गोविंद गुण गावन लागे हर रंग अन दिन जागे गोविंद गुण गावन लागे हर रंग अन दिन जागे हर रंग जागे पाप भागे मिले संत प्यारिया गुर चरण लागे परम भागे काज सगल सवारिया सुन श्रवण बाणी सहज जानी हर नाम जप वड भागे बिणवंत नानक शरण स्वामी जियो पिंड प्रभ आगे सुन श्रवण बाणी सहज जानी हर नाम जप वड भागे बिणवंत नानक शरण स्वामी जियो पिंड प्रभ आज्ञा वाहेगुरु जी का खालसा वाहेगुरु जी की फतेह। गुरु रूप गुरु की साजी नवाजी गुरु स्वरूप गुरु खालसा सत संगत जी शहीदां दे सरताज दीन दुनिया दे मालक सतगुरु पंचम पातशाह ने साडे ते कृपा कीती साडे ते रहमत कीती तरस कीता उपदेश दिता गुरु के सिखा तू संसार च भड़किया होया और ये भड़कना मिटेगी किवें उस परिपूर्ण परमात्मा दे नाम नूं अपने कन्नां नाल सुन गुरु दे उपदेश नाल टुटन करके तू कई तरह के भरम भुलेखियां च पिया है और ये भरम भुलेखियां की निवृत्ति किवें होवे बंदियां दी वडियाई छड़ के जे तू करतार दे गुण गाउण लग पै जे तू गोबिंद दी वडियाई कर लग पै शंका वाले मन ने शंका कीता पातशाह की होएगा हजूर कहिंदे तू सुता भाई सुता है असीं गुरु की बाणी च पंक्तियां पढ़दे अग्ञाने लाए सवालिया
गुर ज्ञानी लाए जगावे गो। आपां अग्ञान दी गाढ़ी नींद विच सुते आ ते मेरे पातशाह कहिंदे ने परमेश्वर दे प्यारे भाई गोबिंद दे गुण गाउंदे ने ना उन्हां दी जाग खुल जांदी है, वह सचेत हो जाते हैं। इस पक्ष नूं विस्तार दे सहित जिवें सतगुरु पातशाह ने साडे ते बख्शिश करके समझाया सरवण करिए, साडी किते हाजरी गुरु दे दर लग जाए, ये यतन करिए। बोलो सतनाम वाहेगुरु। हाँ जी, सतनाम श्री वाहेगुरु साहिब जी। राग सूही संत मोहल्ला पंजवा घर दूजा। सूही राग दे विच पंचम पातशाह ये पावन पितर शब्द उचार रहे हैं। सानू छंद दे अर्थ संत ज्ञानी करतार सिंह जी ने पढ़ाए सन। छंद दा भाव हुंदा काव्य ते संगीत दा मिलाप। जे कोई पुछे ना भी छंद दा की अर्थ है तां उन्हां महापुरशां ने सानू यह पढ़ाया सी, काव्य ते संगीत दे समेल दा नाम छंद है। पंचम पातशाह इहदे उचार नारे ने ते दूजे घर सुरताल विच जिन्ना भी परमेश्वर दे प्यारे ने कीर्तन करना वह दूजे घर सुरताल विच इहदा कीर्तन करन। गुरमुखो रागां दी गिणती गुरमुख प्यारियां ने बेअंत मन्नी। मैं एक किताब पढ़ी पिछे जे, उहदे च किसे गुरमुख प्यारे रागां दे जानकार ने लिखिया भी 3000 राग हन। मैं केवल ते केवल पढ़िया, मैनू रागां दा बोध नहीं, लेकिन असीं जदों भी गुरबाणी पढ़दे हाँ असीं जिहड़ा औंकड़ है ना साडे भाईचारे ने बहुत ध्यान इहनू लौंकड़ नूं वाधू घाटू गिणिया दी परवाह ही नहीं करदे, लेकिन आखिरकार यह वार वार भाई साहब भाई गुरदास जी ने औंकड़ लिखिया है वो अर्थ होवेगा ना। राग दे थले औंकड़ लाउण दा अंतरीव अर्थ यह कीता भी गुरमुखा राग कहिंदे ने प्रेम नूं, राग द्वैश प्रेम ते ईरखा। गग्गे दे थले औंकड़ दा भाव है भी गुरमुखा जी प्रेम करना ते केवल एक नाल कर। सूही राग विच सतगुरु अर्जन देव सच्चे पातशाह मेरे मालक दूजे घर सुरताल विच किरपा करदे हन। एक ओंकार सतगुर प्रसाद। परमात्मा एक है, अद्वैत रूपी ब्रह्म है, अचारन ते रखिया करदा गुरु कृपा करे ता समझ पवेगी। गोबिंद गुण गावन लागे। आम करके साडे उदासी महात्मा जना ने निर्मले वीरां ने इहदा अर्थ कीता है जिहड़ा वेदां दे द्वारा जाणिया जाए। ਜਦੋਂ ਕਿਤੇ ਵਿਚਾਰ ਕਰੀਏ ਨਾ ਉਹਨਾਂ ਗੁਰਮੁਖਾਂ ਦੇ ਨਾਲ ਤੇ ਸਾਨੂੰ ਪੜ੍ਹਾਉਂਦੇ ਨੇ ਸਮਝਾਉਂਦੇ ਨੇ ਕਿਉਂਕਿ ਵਿਦਵਾਨ ਵੀਰ ਨੇ ਉਹਨਾਂ ਨੇ ਗੋਬਿੰਦ ਦਾ ਅਰਥ ਕੀਤਾ ਵੇਦਾਂ ਦੇ ਦੁਆਰਾ ਜਾਣਿਆ ਜਾਏ। ਇਹ ਗਲਤ ਨਹੀਂ, ਠੀਕ ਹੈ, ਪਰ ਆਪਾਂ ਇੱਕ ਥਾਂ 'ਤੇ ਖਲੋਣਾ ਨਹੀਂ, ਗੱਲ ਬਹੁਤ ਡੂੰਘੀ ਅਤੇ ਲੰਮੀ ਚੌੜੀ ਹੈ। ਵੇਦਾਂ ਦਾ ਸਤਿਕਾਰ ਕਰਨਾ, ਵੇਦ ਮਾੜੇ ਨਹੀਂ, लेकिन ज्ञान कला वेदां ते आके मुकदा नहीं। दरअसल वेद का आप है विद दा अर्थ हुंदा धातु जाणिया जा, विद धातु तो बनिया वेद, विद धातु तो भाव गोबिंद गुण गावन लागे का अर्थ है जेड़ा ज्ञान दे सहित परमात्मा ना जिहड़ा ज्ञान आत्म ज्ञान दे द्वारा जाणिया जांदा है। जदों मनुख उहदे गुण गाउण लग पैणा ते बंदे दे अंदर क्रांति आउंदी, क्रांति
ਉਹ ਕੀ ਕ੍ਰਾਂਤੀ ਹੈ ਹਰ ਰੰਗ ਆਨੰਦਨ ਜਾਗੇ ਉਹ ਭਾਈ ਹਰ ਥਾਂ ਤੇ ਜੋ ਵਿਆਪਕ ਪਰਮਾਤਮਾ ਹੈ ਹਰ ਦੇ ਅਰਥ ਭਾਈ ਕਾਹਨ ਸਿੰਘ ਲਾਭਾ ਨੇ 52 ਅਰਥ ਕੀਤੇ ਨੇ ਹਰ ਦੇ ਸਾਰੰਗ ਦੇ ਉਹਨਾਂ ਨੇ 72 ਅਰਥ ਕੀਤੇ ਹਨ ਯਾਦ ਰੱਖਣਾ ਮਹਾਨ ਨੇ ਉਹ ਗੁਰਮੁਖ ਪਿਆਰੇ ਜਿਨ੍ਹਾਂ ਇੰਨੀ ਮਿਹਨਤ ਕੀਤੀ ਪਰ ਗਿਆਨ ਮੁੱਕਦਾ ਨਹੀਂ ਹਰ ਦੇ ਅਰਥ ਪਾਣੀ ਵੀ ਹੈ ਹਰ ਦਾ ਅਰਥ ਅੱਗ ਵੀ ਹੈ ਹਰ ਦਾ ਅਰਥ ਚੋਰ ਵੀ ਹੈ ਹਰ ਦਾ ਅਰਥ ਬ੍ਰਹਮਾ ਵੀ ਹੈ ਹਰ ਦਾ ਅਰਥ ਵਿਸ਼ਨੂੰ ਵੀ ਹੈ ਹਰ ਦਾ ਅਰਥ ਮਹੇਸ਼ ਵੀ ਹੈ ਤੇ ਇੱਕ ਹਰ ਦਾ ਅਰਥ ਹੈ ਜੋ ਦੁੱਖਾਂ ਦਾ ਹਾਰਕ ਧਿਆਰੇ ਭਰੇ ਕਰਨ ਵਾਲਾ ਜਿਹਨੂੰ ਓਮਨੀ ਪ੍ਰੈਜੈਂਟ ਕਹਿੰਦੇ ਆਪਾਂ ਹਰ ਥਾਂ ਤੇ ਵਿਆਪਕ ਜਿਹੜਾ ਹਰ ਥਾਂ ਤੇ ਵਿਆਪਕ ਹੈ ਨਾ ਉਹ ਭਾਈ ਜਦੋਂ ਉਹਦੇ ਨਾਲ ਪ੍ਰੇਮ ਪੈ ਗਿਆ ਅਗਿਆਨ ਦੀ ਨੀਂਦ ਮੁੱਕ ਗਈ ਔਰ ਉਹ ਗੁਰਮੁਖ ਪਿਆਰੇ ਦਿਨੇ ਰਾਤ ਸੁਚੇਤ ਹੋ ਗਏ ਸੁਚੇਤ ਅੰਨ ਦਿਨ ਭਾਵ ਅੰਨ ਕਹਿੰਦੇ ਨੇ ਰਾਤ ਨੂੰ ਤੇ ਦਿਨ ਕਹਿੰਦੇ ਨੇ ਦਿਨ ਨੂੰ ਭਾਵ ਉਹ ਕਿਸੇ ਮੌਕੇ ਵੀ ਗਲਤੀ ਨਹੀਂ ਕਰਦੇ ਜੇ ਸੁੱਤੇ ਨੇ ਨਾ ਤੇ ਸੁੱਤਿਆਂ ਵੀ ਬਾਣੀ ਪੜ੍ਹੀ ਜਾਂਦੇ ਨੇ ਇੱਥੇ ਮੈਂ ਗੱਲ ਕਹਿਣ ਲੱਗਾ ਇਹਦੇ ਨਾਲ ਕਈਆਂ ਨੂੰ ਐਲਰਜੀ ਵੀ ਹੈ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਬਰਾਜੇ ਸਨ ਜਿਹਨੂੰ ਆਪਾਂ ਸੋਹਣਾ ਕਹਿ ਦਿੰਦੇ ਹਾਂ ਤੇ ਵਿਦਿਆਰਥੀਆਂ ਨੇ ਕੁਲ ਸੈਂਚੀ ਪ੍ਰਕਾਸ਼ ਕਰ ਲਈ ਸੁੱਤੇ ਪੈ ਬਾਣੀ ਪੜ੍ਹੀ ਜਾਣ 18 ਅੰਗ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਜੀ ਨੇ ਸੁੱਤੇ ਪਿਆ ਪੜ੍ਹੇ ਅਸੀਂ ਜਾਗਦੇ ਚੇਤੇ ਨਹੀਂ ਕਰਦੇ ਕੁਝ ਦਿਨ ਹੋਏ ਜਿਹੜਾ ਬਿਮਾਰੀ ਚੱਲ ਰਹੀ ਹੈ ਨਾ ਦਿੱਲੀ ਇੱਕ ਮੌਤ ਹੋਈ ਬੜੇ ਅਮੀਰ ਆਦਮੀ ਦੀ ਕਰੋਨਾ ਬਿਮਾਰੀ ਨਾਲ ਅਤੇ ਗ੍ਰੰਥੀ ਸਿੰਘਾਂ ਨੂੰ ਬੇਨਤੀ ਕੀਤੀ ਵੀ ਗੁਰਮੁਖੋ ਆਓ ਜਪਜੀ ਸਾਹਿਬ ਦਾ ਪਾਠ ਕਰੋ ਥੁੜ ਦਾ ਪਾਠ ਕਰਕੇ ਅਰਦਾਸ ਕਰੋ ਕਹਿੰਦੇ ਅਸੀਂ ਮਰਨਾ ਇਹ ਸਾਡੀ ਹਾਲਤ ਹੈ ਜਿੰਨੇ ਵੀ ਸਤਿਕਾਰ ਕਰਨ ਲਈ ਗਏ ਉਹਨਾਂ 'ਚੋਂ ਇੱਕ ਨੂੰ ਵੀ ਜਪਜੀ ਸਾਹਿਬ ਦਾ ਪਾਠ ਨਹੀਂ ਸੀ ਆਉਂਦਾ ਨਾ ਅਰਦਾਸ ਆਉਂਦੀ ਸੀ ਆਖਿਰਕਾਰ ਉਹਨਾਂ ਗ੍ਰੰਥੀ ਸਿੰਘ ਨੂੰ ਫੋਨ ਰਾਹੀਂ ਆਖਿਆ ਵੀ ਭਾਈ ਸਾਹਿਬ ਜੀ ਤੁਸੀਂ ਇੱਥੇ ਫੋਨ ਰਾਹੀਂ ਪਾਠ ਕਰੀ ਚੱਲੋ ਅਤੇ ਨਾਲੇ ਅਰਦਾਸ ਕਰ ਦਿਓ ਤਾਂ ਕਿ ਅਸੀਂ ਇਹਨੂੰ ਚੰਡਾ ਲਾ ਸਕੀਏ ਗ੍ਰੰਥੀ ਸਿੰਘ ਨੇ ਗੁਰਦੁਆਰਿਓਂ ਜਪਜੀ ਸਾਹਿਬ ਦਾ ਪਾਠ ਕੀਤਾ ਅਰਦਾਸ ਕੀਤੀ ਅਤੇ ਬੋਤਾ ਸਾਰਿਆ ਗੁਰੂ ਕੇ ਸਿੱਖੋ ਜਿਹੜੇ ਸਿੱਖ ਨੂੰ ਜਪਜੀ ਦਾ ਪਾਠ ਨਹੀਂ ਆਉਂਦਾ ਅਤੇ ਅਰਦਾਸ ਨਹੀਂ ਆਉਂਦੀ ਸਿੱਖ ਕਾਹਦਾ ਹੈ ਗੁਰੂ ਸਾਡੇ 'ਤੇ ਮਿਹਰ ਕਰੇ ਅਗਰ ਮੈਂ ਇਸ ਪਾਸੇ ਜਾਵਾਂ ਤਾਂ ਜਪਜੀ ਦੀ ਵਿਆਖਿਆ ਮੁੱਕਣੀ ਨਹੀਂ ਇਹ ਜਪਜੀ ਦੀ ਤਾਕਤ ਹੈ ਬਜ਼ੁਰਗ ਬਾਬਾ 75 ਸਾਲ ਦਾ ਬਾਬਾ ਦੀਪ ਸਿੰਘ ਕੱਟੇ ਸੀਸ 'ਤੇ ਵੀ ਤੁਰਿਆ ਆਉਂਦਾ ਹੈ ਇਹ ਜਪਜੀ ਸਾਹਿਬ ਦੇ ਪਾਠ ਦੀ ਤਾਕਤ ਹੈ ਅਸੀਂ 84 'ਚ ਆਪਣੇ ਬੋਹਿਆਂ ਨੂੰ ਅੰਦਰੋਂ ਕੁੰਡੀਆਂ ਲਾ ਲਈਆਂ ਪਰ ਟੈਂਕ 'ਤੇ ਤੋਪਾਂ ਆਏ ਅਤੇ ਜਪਜੀ ਸਾਹਿਬ ਦਾ ਪਾਠ ਕਰਨ ਵਾਲਾ ਗੁਰੂ ਕਾ ਲਾਲ ਸੰਤ ਜਰਨੈਲ ਸਿੰਘ ਜਕਾਰੇ ਛੱਡਦਾ ਹੈ ਇੱਥੇ ਮੈਂ ਸੰਤ ਜਰਨੈਲ ਸਿੰਘ ਦੀ ਗੱਲ ਨਹੀਂ ਜੇ ਕਰ ਰਿਹਾ ਕਿਉਂਕਿ ਕਈਆਂ ਨੂੰ ਸੰਤ ਜਰਨੈਲ ਸਿੰਘ ਵੀ ਨਰਜੀ ਗਿਆ ਨਾ ਮੈਂ ਬੇਨਤੀ ਕਰ ਰਿਹਾ ਕਿ ਨਿਰਭਉ ਕਾਹਦੇ ਨਾਲ ਜਪਜੀ ਨਾਲ ਸਾਡੀ ਰੀੜ੍ਹ ਦੀ ਹੱਡੀ ਜਿਹੜੀ ਹੈ ਉਹ ਅਰਦਾਸ ਹੈ ਸਿੱਖਾ ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ ਜਿਹੜੀ ਤੇਰੇ ਅੰਦਰ ਦੀ ਦਰਦ ਹੈ ਨਾ ਗੁਰੂ ਅੱਗੇ ਅਰਦਾਸ ਬੇਨਤੀ ਕਰ ਕਰ ਅੰਜਲੀ ਪੁਨ ਵੱਡਾ ਹੈ ਕਰ ਡੰਡੌਤ ਪੁਨ ਵੱਡਾ ਹੈ ਉਹ ਜਿਹੜੇ ਗੁਰੂ ਕੇ ਲਾਲ ਨੇ ਨਾ ਉਹ ਦਿਨੇ ਰਾਤ ਸੁਚੇਤ ਨੇ ਦਿਨੇ ਰਾਤ ਬਾਣੀ ਪੜ੍ਹਦੇ ਨੇ ਮੈਂ ਆਪਣੀ ਜ਼ਿੰਦਗੀ 'ਚ 3 ਮਾਹ ਗੁਰਮੁਖ ਲਾਲ ਗੁਰੂ ਕੇ ਲਾਲ ਵੇਖੇ ਇੱਕ ਦੁਕਾਨਦਾਰ ਵੇਖਿਆ ਲੁਧਿਆਣੇ ਉਤਮ ਸਿੰਘ ਦਾ ਨਾਂ ਸੀ ਸਰਗੋਧੇ ਤੋਂ ਆਇਆ ਸੀ ਸਾਰਾ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਬਾਣੀ ਕੰਠ ਮੈਂ ਕਈ ਵਾਰ ਪੁੱਛਣਾ ਬਾਬਾ ਜੀ ਕਿੱਥੇ ਫਲਾਨਾ ਸ਼ਬਦ ਕਹਿਣਾ ਪੁੱਤਰਾ ਮੇਰਾ ਖਿਆਲ 626 ਅੰਗ 'ਤੇ ਥੱਲੇ ਹੋਣਾ ਹੈ ਅਤੇ ਆਪਾਂ ਨੂੰ ਨਿਤਨੇਮ ਦੀਆਂ 5 ਬਾਣੀਆਂ ਨਹੀਂ ਆਉਂਦੀਆਂ ਜਿਹੜੇ ਉਹ ਗੁਰੂ ਕੇ ਲਾਲ ਨੇ
दिने रात परिपूर्ण परमात्मा नाल प्रेम करके जागदे ने सुचेत हन। हर रंग जागे पाप भागे। फिर आपां कहांगे भी जे गुरमुख प्यारो भला परमात्मा नाल प्रेम करके ये जीव अविद्या दी नींद तो जाग पिया ते फिर की होएगा, की फायदा है। सतगुरु पंचम पातशाह कहिंदे फिर पाप भाजणगे, पाप गुरु का सिख सुपने विच ही पाप नहीं जे करदा, सुपने दे विच भी। बामण कैली कात कंजका अणकारी का अणचारी का धान, पापा की गिणती जेड़ी ए बुरी भावना ना ए उन्हां दे अंदरों भज गई। क्यों? क्योंकि वह परमात्मा दे प्रेम करके सुचेत ने, जागदे हन। मिले संत प्यारे आ। जिवें गुरमुखो दीवे तों दीवा जगदा, चंगियां दी संगत करके चंगे हो जांदे ने, बाबे अदली दी संगत करके बाबा विधी चंद किथे पहुंच गया। मेरे पातशाह कहिंदे ने सांत आत्मा सत नाल जुड़ियां होईयां रूहां ਉਹਨਾਂ ਦੀ ਸੰਗਤ ਕਰਕੇ ਇਹ ਬੰਦਾ ਸੁਚੇਤ ਹੋ ਗਿਆ। ਇਸੇ ਕਰਕੇ ਤਾਂ ਆਪਾਂ ਅਰਦਾਸ ਕਰਦੇ ਹਾਂ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਜਿਹੜਾ ਨਾਮ ਨਾਲ ਜੁੜਿਆ ਗੁਰਮੁਖ ਉਹ ਨਾਮ ਦੀ ਗੱਲ ਕਰੇਗਾ, ਆਪਾਂ ਨੂੰ ਨਾਮ ਚੇਤੇ ਆਵੇਗਾ। ਜੇ ਕੋਈ ਜਵਾਰੀਆ ਤੇ ਜੂਏ ਦੀ ਗੱਲ ਕਰੇਗਾ ਸਾਨੂੰ ਜੂਆ ਚੰਗਾ ਲੱਗੇਗਾ। ਜੇ ਕੋਈ ਨਿੰਦਕ ਹੈ ਤੇ ਨਿੰਦਿਆ ਕਰੇਗਾ ਸਾਨੂੰ ਨਿੰਦਿਆ ਕਰਨ ਦਾ ਸੁਭਾਅ ਬਣ ਜਾਏਗਾ। ਉਹ ਸੱਤ ਨਾਲ ਜੁੜੀਆਂ ਹੋਈਆਂ ਰੂਹਾਂ ਜਿਨ੍ਹਾਂ ਦੇ ਕੋਲ ਸੱਤ ਹੈ, ਜਿਨ੍ਹਾਂ ਕੋਲ ਸੰਤੋਖ, ਉਹ ਸੰਤ ਨੇ, ਉਹਨਾਂ ਦੀ ਸੰਗਤ ਕਰਕੇ ਜਦੋਂ ਇਹ ਜੀਵ ਸੁਚੇਤ ਹੋ ਗਿਆ ਨਾ ਤੇ ਪਾਪਾਂ ਵਾਲੀ ਬਿਰਤੀ ਭੱਜ ਗਈ, ਪਾਪ ਨਾਸ ਹੋ ਗਏ। ਗੁਰੂ ਦੇ ਉਪਦੇਸ਼ ਨਾਲ ਜੁੜਨ ਕਰਕੇ ਜਿਹੜੇ ਭਰਮ ਭੁਲੇਖੇ ਪਏ ਨੇ ਭੱਜ ਜਾਂਦੇ ਨੇ। ਭੱਜ ਆਪਾਂ ਤਾਂ ਬਿੱਲੀ ਆ ਜਾਏ ਨਾ, ਬਿੱਲੀ ਤੇ ਆਪਾਂ ਕਹਿੰਦੇ ਗੱਡੀ ਪਿਛਾਂਹ ਨੂੰ ਮੋੜ ਦਿਓ, ਬਿੱਲੀ ਅੱਗੇ ਲੱਗੀ ਹੈ, ਮੱਥੇ ਲੱਗ ਗਈ, ਉਹ ਤੇਰਾ ਭਲਾ ਹੋ ਜੇ ਸਿੱਖ ਕਮਾਉਣਾ। ਨਾਮ ਸਿੰਘ ਤੇ ਡਰਦਾ ਬਿੱਲੀ ਤੋਂ ਹੈ, ਯਾਦ ਰੱਖਿਆ ਜੇ। ਬੇਗਾਨਾ ਕੋ ਲਾਗਤਾ ਪ੍ਰਭ ਪਏ ਅਰਦਾਸ। ਜਿਹੜਾ ਪਰਿਪੂਰਨ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਉਹਨੂੰ ਤਾਂ ਵਿਘਨ ਲੱਗਦਾ ਹੀ ਨਹੀਂ। ਕਰਤਾ ਪੁਰਖ ਕਲੋਆ ਵਾਲ ਨਾ ਵਿੰਗਾ ਹੋਆ। ਮੈਂ ਘਰੋਂ ਕਿਤੇ ਕੰਮ ਚੱਲਿਆ ਤੇ ਕੁਦਰਤੀ ਤੌਰ ਤੇ ਬੂਹੋਂ ਨਿਕਲਦਿਆਂ ਸਰ ਬਾਲਣ ਦੀ ਪੰਡ ਮਿਲ ਪਈ ਤੇ ਮੈਂ ਆਪਣੇ ਨਾਲ ਸਾਥੀ ਨੂੰ ਆਖਿਆ ਵੀ ਗੁਰਮੁਖਾ ਨੋਟ ਕਰੀ ਚੱਲੀ। ਉਹ ਮੇਰਾ ਰੋਜ਼ਾਨਾ ਦਾ ਮਲਾਪੀ ਕਹਿਣ ਲੱਗਾ, ਗਿਆਨੀ ਜੀ ਠੀਕ ਹੈ, ਅੱਗੇ ਥੋੜ੍ਹਾ ਜਿਹਾ ਹੋਏ ਇੱਕ ਬੀਬੀ ਪਾਣੀ ਦੀ ਬਾਲਟੀ ਲਈ ਆਵੇ। ਘਰੋਂ 2 ਕਿੱਲੇ ਗਏ ਤੇ ਝੋਟਾ ਤੁਰਿਆ ਆਵੇ, ਗਏ ਕਾਰਜ ਹੋ ਗਿਆ ਤੇ ਮੈਂ ਆਪਣੇ ਸਾਥੀ ਨੂੰ ਆਖਿਆ ਵੀ ਗੁਰਮੁਖਾ ਕੋ ਨੋਟ ਕੀਤਾ? ਕਹਿਣ ਲੱਗਾ ਗਿਆਨੀ ਜੀ ਨਹੀਂ। ਮੈਂ ਕਿਹਾ ਬਾਲਣ ਮੱਥੇ ਲੱਗ ਗਏ ਤੇ ਲੋਕੀ ਕਹਿੰਦੇ ਮਾੜਾ ਹੋਇਆ, ਝੋਟਾ ਮੱਥੇ ਲੱਗ ਜੇ ਤੇ ਲੋਕੀ ਕਹਿੰਦੇ ਮਾੜਾ ਹੋਇਆ, ਪਾਣੀ ਮੱਥੇ ਲੱਗ ਜੇ ਤੇ ਕਹਿੰਦੇ ਚੰਗਾ ਹੋਇਆ। ਮੈਂ ਕਿਹਾ ਵੇਖਿਆ ਵੀ ਝੋਟਾ ਵੀ ਗਿਆ, ਪਾਣੀ ਨੇ ਪਜਾ ਦਿੱਤਾ ਤੇ ਬਾਲਣ ਤੇ ਵੀ ਪਾਣੀ ਪੈ ਗਿਆ ਜੀ। ਕਹਿਣ ਦਾ ਭਾਵ ਕਿ ਗੁਰੂ ਕੇ ਸਿੱਖ ਨੇ ਇਹਨਾਂ ਗੱਲਾਂ ਦਾ ਵਹਿਮ ਨਹੀਂ ਕਰਨਾ। ਤੇ ਜੇ ਅਸੀਂ ਜਾਂਦੇ ਨਾ ਵਹਿਮ ਹੀ ਹੁੰਦੇ ਵੀ ਬਾਲਣ ਇੱਥੇ ਲੱਗਾ, ਝੋਟਾ ਮੱਥੇ ਲੱਗਿਆ ਤੇ ਘਰ ਇਹਦੇ ਕੰਮ ਕਿਵੇਂ ਹੁੰਦਾ। ਕਹਿਣ ਦਾ ਭਾਵ ਕਿ ਗੁਰੂ ਕਾ ਸਿੱਖ ਜਿਹੜਾ ਇਹਨਾਂ ਭਰਮ ਭੁਲੇਖਿਆਂ ਚ ਪੈਂਦਾ ਨਹੀਂ, ਕਾਜ ਸਗਲ ਸਵਾਰਿਆ ਗੁਰੂ ਨੇ ਕੀਤੀ ਰਹਿਮ। ਜਿਹੜੇ ਗੁਰੂ ਕੇ ਚਰਨਾਂ ਨਾਲ ਲੱਗੇ ਨੇ ਭਾਈ ਉਹਨਾਂ ਦੇ ਤਮਾਮ ਕਾਰਜ ਸੌਰ ਜਾਂਦੇ ਹਨ। ਕਾਰਨ ਕੀ ਹੈ? ਕਾਜ ਸਗਲ ਸਵਾਰਿਆ, ਹਾਂਜੀ, ਸੁਣ ਸ਼ਰਵਣ ਬਾਣੀ ਸਹਿਜ ਜਾਣੀ। ਗੁਰਮੁਖਾ ਕੰਨਾਂ ਨਾਲ ਬਾਣੀ ਸੁਣਿਆ ਕਰ। ਆਪ ਪਰ ਜਾਣਾ ਆਨੰਦ ਸਾਹਿਬ ਦੀ ਪਾਵਨ ਬਾਣੀ ਪੜ੍ਹਦੇ ਹਾਂ। ਹਜ਼ੂਰ ਨੇ ਫਰਮਾਇਆ ਕਹਿੰਦੇ ਸੁਣਤੇ ਪੁਨੀਤ ਕਹਿਤੇ ਪਵਿੱਤ, ਪਵਿੱਤ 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 ਈਕਲ ਟੂ ਪੁਨੀਤ। ਤਿੰਨ ਵੇਰਾਂ ਪਵਿੱਤਰ ਕਹੀਏ ਤੇ ਇੱਕ ਵੇਰਾਂ ਪੁਨੀਤ ਬਣਦਾ। ਤੇ ਬਾਣੀ ਬਾਬੇ ਨੇ ਆਖਿਆ ਸੁਣਤੇ ਪੁਨੀਤ, ਭਾਵ ਬੋਲਣ ਨਾਲੋਂ ਸੁਣਨਾ ਬੜਾ ਔਖਾ। ਗੁਰਮੁਖੋ ਆਪਾਂ ਕਈ ਵਾਰ ਬਾਣੀ ਪੜ੍ਹਦੇ ਹਾਂ
जबान ले जाती है बाणी पढ़ी जाने पर यह नहीं पता भी कदों केड़ी केड़ी पौड़ी कदों पढ़ी गई। कई बार साढ़े ना कोई गुरमुख प्यारा गल करता तो साड़ी सुधा चली गई तो आप कहने भाई साहब मैनू तुहाड़ी गल समझ नहीं पई दोबारा बोलो। कारण सुनने वास्ते सुचेत होना जरूरी है। सुचेत इत्थे गुरदेव कहिंदे गुरमुखा बाणी सुन। आपां तां बहुत गाह लंघ गए चलाकियां मैं आ हुणे मत्था टेकिया तो उत्थे एक बार गुरमुख प्यारा मोबाइल तो बाणी पढ़ी जे मैं कह नूं कहिंदे 2-in-1 भी इहने कीर्तन वाला काम भी नाले कर लैणा ते नाले बाणी। गुरमुखो बड़ा औखा जे काम बाणी पढ़नी ते बाणी सुननी सानूं सजा नहीं। अपराला यह किया जाए भी जे एक गुरु के प्यारे कीर्तन कर दे ते कीर्तन सुनीए ते मुड़ के बाणी कर पढ़ लीए। ना सुनन च मन लगा ते ना पढ़न च लगा ते टाइम पास है टाइम पास। अपराला किया जे आपां बाणी च पढ़दे सावधान एकाग्र चीत। एकाग्र तो पाप बिल्कुल कंसंट्रेट होके एकाग्र चित हो करके मेरे पातशाह कहिंदे भाई जदों तू बाणी सुनेगा ना सहज जाणी ते तू ज्ञान अवस्था नूं प्राप्त कर लेगा। तेरे अंदर टका आ जाएगा तेरे अंदर शांति आ जाएगी। और नाम जप वड भागा ए वड्डे भागा वालिया हरि दा नाम जप अथवा जिन्ना हरि दा नाम जपया वह वड्डे भागा वाले बन गए। बिनवंत नानक सरण स्वामी बिनवंत तो भाव बेनती करनी हे वाहगुरु तू साडा मालक है असीं तेरे अगे बेनती करदे आं तेरे अगे आड़ा कढ़दे आं तरला करदे आं। आपां नूं कोई मिल पए ना ते आपां नूं पुछे भी भाई साहब की हाल आपां कहिंदे तुहाडी कृपा है ते जे अगे होर कोई मिलिया ते आपां उहनूं कहांगे तुहाडी कृपा है। ये आख्या करिए गुरु की कृपा बिनवंत नानक सरण स्वामी हे वाहगुरु असीं तेरे अगे बेनती करदे आं तेरी शरण विच आए हां। जियो पिंड प्रभ आगा असीं अपना मन ते तन तेनू भेट कीता है। असीं मन करके ते तन करके तेरे अगे अरदास करदे हां। अनहत शब्द सुहावा जिहड़ा भाई उह नाश तो रहित शब्द है जिहनूं कंटीन्यूअसली लगातार चलदा ना जदों बाणी सुनेगा अपना मन तन गुरु नूं समर्पित कर देगा वह लगातार परमात्मा का जाप उहदा चिंतन उहदे नाल बिरती जुड़नी ये तेरी अवस्था बन जाएगी। और वह शब्द के जुड़न करके तू सुहावा सोभा वाला बन जाएगा। हाँ जी सच मंगल हर जस गावा मंगल तो पावन का वड्याई करनी। जदों आपां पहला कथा करन तो शब्द पढ़ते हैं ना पहला इनू कहिंदे मंगल करना। कोई भी काम करिए तो आप जिहड़ा पहला अरदास बेनती करदे उहनू मंगल कहिंदे ने ते जदों उह काम हो जाए तो मुड़ के आप फिर जिहड़ा बेनती करदे उहनू कहिंदे स्तोत्र। इस करके मेरे पातशाह कहिंदे सच मंगल हर जस गावा। असली सच्चा वड्याई वह है जिहड़ा हरि दा जस करना उहदी गुण गाउणे हन। गुण गाए हर हर दुख नासे हरे परे करन वाले हर थां ते व्यापक जे वाहगुरु दे गुण गाएगा ते तमाम दुखां दी निवृत्ति हो जाएगी। आम थां ते जाईदा कोई कहिंदा ज्ञानी जी आ परेशानी कोई शब्द दसो ओ भलिओ साडा गुरु तां उच्ची आवाज नाल सानूं कहिंदा दुख रोग संताप उतरे सुनी सच्ची बाणी। बाणी नूं सुण दुख ते रोग कटे जाणगे मन दा संसा कटिया जाएगा। असी गुरबाणी नूं सुण वास्ते बंदियां दे गोडियां ते गिटियां नूं पैने गुरमुखो कख नहीं जे मिलना। दुख रोग संताप उतरे सुनी सच्ची बाणी। सच्ची बाणी दे सुन करके तेरे तन ते मन दे तमाम दुखां दी निवृत्ति हो जाएगी। हजूर कहिंदे गुण गाए हर हर दुख नासे रहस उपजै मन घणा।
ਦਾ ਅਰਥ ਹੈ ਆਨੰਦ। ਇਹਦਾ ਦੋ ਤਰ੍ਹਾਂ ਗੁਰਮੁਖ ਪਿਆਰੇ ਚਾਰਨ ਕਰਦੇ ਨੇ, ਰਹੱਸ ਵੀ ਬੋਲਦੇ ਨੇ, ਇਹਨੂੰ ਰਹੱਸ ਵੀ ਕਹਿੰਦੇ ਨੇ। ਰਹੱਸ ਦਾ ਅਰਥ ਦਾ ਭੇਦ, ਆਨੰਦ ਤੇਰੇ ਅੰਦਰ, ਤੇਰੇ ਮਨ ਦੇ ਵਿੱਚ ਗੁਰਮੁਖਾ ਗਹਿ ਗੱਚ ਆਨੰਦ ਆਏਗਾ, ਤੈਨੂੰ ਭਾਰੀ ਖੁਸ਼ੀ ਦੀ ਪ੍ਰਾਪਤੀ ਹੋਵੇਗੀ। ਮਨ ਤਨ ਮਨ ਤਨ ਨਿਰਮਲ ਦੇਖ ਦਰਸ਼ਨ। ਸੋ ਮਹਾਰਾਜ ਤੁਹਾਡੇ ਦਰਸ਼ਨ ਕਰਕੇ ਮਨ ਤੇ ਤਨ ਦੀ ਮੈਲ ਲਹਿ ਗਈ। ਨਾਮ ਪ੍ਰਭ ਕਾ ਮੁਖ ਭਣਾ। ਕਿਸ ਕਾਰਨ ਕਰਕੇ ਭਣਾ ਤੂੰ ਭਾਵ ਉਚਾਰਨਾ, ਜਦੋਂ ਮੁਖ ਦੇ ਦੁਆਰਾ ਪਰਮਾਤਮਾ ਦਾ ਨਾਮ ਉਚਾਰਿਆ ਨਾ, ਤੇ ਗੁਰਮੁਖੋ ਮਨ ਤੇ ਤਨ ਨਿਰਮਲ ਹੋ ਜਾਂਦਾ ਹੈ। ਸਾਧੂ ਪ੍ਰਭ ਅਰਾਧੂ, ਪਰਮੇਸ਼ਰ ਦੇ ਪਿਆਰਿਆਂ ਦੀ ਚਰਨ ਧੂੜ ਬਣ ਕੇ, ਪਾਵਨ ਨਿਮਾਣੇ ਬਣ ਕੇ ਉਸ ਪਰਮਾਤਮਾ ਦੀ ਅਰਾਧਨਾ ਕਰਨਾ ਕਰੀਏ। ਪ੍ਰਭ ਭਾਵਾ, ਜਿਨ੍ਹਾਂ ਨੇ ਇਉਂ ਕਰਮ ਕੀਤਾ ਪਰਮਾਤਮਾ ਨੂੰ ਭਾਗ ਹੈ, ਚੰਗੇ ਲੱਗੇ। ਬਿਨਵੰਤ ਨਾਨਕ ਦਇਆ ਧਾਰੋ, ਵਾਹਿਗੁਰੂ ਤੇਰੇ ਅੱਗੇ ਬੇਨਤੀ ਕਰਦੇ, ਸਾਡੇ ਤੇ ਦਇਆ ਕਰ, ਕਰਮ ਕਰ, ਰਹਿਮਤ ਕਰੋ ਜੀ। ਸਦਾ ਹਰ ਗੁਣ ਗਾਵਾ, ਸਦੀਵੀ ਤੌਰ ਤੇ ਹਰੀ ਦੇ ਗੁਣ ਗਾਈ ਚੱਲੀਏ। ਨੀ ਵੀ ਕੰਮ ਪਿਆ ਤੇ ਚੇਤੇ ਕਰ ਲਿਆ ਤੇ ਮੁੜ ਕੇ ਅੱਗੇ ਪਿੱਛੇ ਕੋਈ ਵੀ ਨਹੀਂ। ਮੇਰੇ ਤੇ ਮੇਰ ਕਰੀ, ਅੱਠੇ ਪੈਰ ਦਿਨੇ ਰਾਤ ਸਦੀਵੀ ਤੌਰ ਤੇ ਤੇਰੀ ਵਡਿਆਈ ਕਰਦੇ ਰਹੀਏ ਜੀ। ਗੁਰ ਮਿਲ ਸਾਗਰ ਤਰਿਆ, ਗੁਰੂ ਦੇ ਮਿਲਣ ਕਰਕੇ ਇਹ ਸੰਸਾਰ ਸਾਗਰ ਤੋਂ ਤਰਿਆ ਜਾ ਸਕਦਾ ਹੈ। ਹਰ ਚਰਨ ਜਪਤ ਨਿਸ ਤਰਿਆ, ਕਿਉਂਕਿ ਗੁਰੂ ਨੇ ਹਰੀ ਨਾਲ ਜੋੜਿਆ ਤੇ ਹਰੀ ਪਰਮਾਤਮਾ ਦੇ ਨਾਮ ਨੂੰ ਜਪਣ ਕਰਕੇ ਸੰਸਾਰ ਪ੍ਰਪੰਚ ਤੋਂ ਜੀਵ ਤਰ ਗਿਆ। ਹਰ ਚਰਨ ਤੇ ਆਏ ਸਭ ਫਲ ਪਾਏ, ਜਿਹੜੇ ਭਾਈ ਪਰਮਾਤਮਾ ਦੇ ਚਰਨਾਂ ਨਾਲ ਲੱਗ ਗਏ ਨਾ, ਉਹਨਾਂ ਨੂੰ ਸਾਰੇ ਫਲਾਂ ਦੀ ਪ੍ਰਾਪਤੀ ਹੋ ਗਈ। ਇਹ ਚਾਰ ਤਰ੍ਹਾਂ ਦੇ ਪਦਾਰਥਾਂ ਦਾ ਆਪਾਂ ਜ਼ਿਕਰ ਪੜ੍ਹਦੇ ਹਾਂ ਗ੍ਰੰਥਾਂ ਚ, ਧਰਮ, ਅਰਥ, ਕਾਮ ਤੇ ਮੋਖ, ਜਿਨ੍ਹਾਂ ਦੇ ਘਰ ਔਲਾਦ ਨਹੀਂ ਕਹਿੰਦੇ ਮਾਲਕਾ ਔਲਾਦ ਦੇ, ਤੇ ਕਿਸੇ ਦੇ ਘਰ ਔਲਾਦ ਤੇ ਖਾਣ ਨੂੰ ਰੋਟੀ ਨਹੀਂ ਕਹਿੰਦੇ। ਜੇ ਇਹ ਦਿੱਤੇ ਤੇ ਰੋਟੀ ਨਹੀਂ ਸੀ ਦੇਣੀ, ਤੇਰੇ ਦੇਣ ਦਾ ਕੀ ਫਾਇਦਾ। ਕਿਸੇ ਕੋਲ ਬਹੁਤੀ ਹੋਣ ਕਰਕੇ ਚਿੰਤਾ ਤੇ ਕਿਸੇ ਕੋਲ ਨਾ ਹੋਣ ਕਰਕੇ ਚਿੰਤਾ। ਜਿਨ੍ਹਾਂ ਨੇ ਹਰੀ ਦੇ ਚਰਨਾਂ ਦਾ ਧਿਆਨ ਕੀਤਾ ਨਾ, ਉਹਨਾਂ ਦੀਆਂ ਤਮਾਮ ਇਛਾਵਾਂ ਦੀ ਪੂਰਤੀ ਹੋ ਗਈ। ਆਪਾਂ ਪੜ੍ਹਦੇ ਹਾਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਚਾਰਨ ਕੀਤਾ ਸ਼ਬਦ ਧਨਾਸਰੀ ਰਾਗ ਵਿੱਚ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾਂ ਕੇ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਤਾਂ ਸਰਬ ਸੁਖ ਪਾਮ ਹੈ ਮੇਰੇ ਮਨਾ। ਮਿਟੇ ਆਵਨ ਜਾਣਾ, ਔਰ ਉਸ ਪਰਮਾਤਮਾ ਦੀ ਵਡਿਆਈ ਕਰਕੇ ਆਉਣ ਜਾਣ ਦਾ ਚੱਕਰ ਹੈ ਨਾ, ਜਿਹਨੂੰ ਟ੍ਰਾਂਸਮੀਗ੍ਰੇਸ਼ਨ ਆਫ ਸੋਲ ਕਹਿੰਦੇ ਹਨ, ਇਹ ਆਉਣ ਜਾਣ ਦਾ ਚੱਕਰ ਮੁੱਕ ਗਿਆ। ਭਾਏ ਭਗਤ ਸੁਭਾਏ ਹਰ ਜਪ, ਭਾਵਨਾ ਕਰਕੇ ਗੁਰਮੁਖਾ, ਭਾਏ ਤੋਂ ਭਾਵਨਾ ਕਰਕੇ, ਭੈ ਕਰਕੇ, ਪਿਆਰ ਕਰਕੇ, ਸੁਧੇ ਸਿੱਧ ਹਰੀ ਦੇ ਨਾਮ ਨੂੰ ਜਪਣਾ ਕਰੀਏ। ਆਪਣੇ ਪ੍ਰਭ ਭਾਵਾ, ਜਿਨ੍ਹਾਂ ਨੇ ਇਸ ਤਰ੍ਹਾਂ ਜਪਣਾ ਕੀਤਾ ਭਾਈ, ਉਹ ਪਰਮਾਤਮਾ ਨੂੰ ਭਾਗ ਹੈ, ਚੰਗੇ ਲੱਗੇ। ਜਪ ਏਕ ਅਲਖ ਅਪਾਰ ਪੂਰਨ, ਜਿਹੜਾ ਨਾਂ ਲਿਖਿਆ ਜਾਣ ਵਾਲਾ, ਜਿਹੜਾ ਹੱਦ ਬੰਨਿਆ ਤੂੰ ਪਰਾਂ ਹੈ, ਅਪਾਰ ਤੋਂ ਭਾਵ ਬੰਨਿਆ ਤੂੰ ਪਰਾਂ, ਅਲਖ ਤੋਂ ਨਾਂ ਲਿਖਿਆ ਜਾਣ ਵਾਲਾ, ਉਸ ਇੱਕ ਪਰਮਾਤਮਾ ਦਾ ਜਾਪ ਕਰਨਾ ਕਰੀਏ। ਇਸ ਬਿਨਾ ਨਹੀਂ ਕੋਈ, ਔਰ ਉਸ ਇੱਕ ਵਾਹਿਗੁਰੂ ਤੋਂ ਬਿਨਾ ਦੂਜਾ ਗੁਰੂ ਹੈ ਹੀ ਨਹੀਂ। ਤੇਰਾ ਸਰੀਰ ਕੋ ਨਾਹੀਂ, ਜਿਸ ਨੂੰ ਲਵੇ ਲਾਏ ਸੁਣਾਇਆ। ਬਿਨਵੰਤ ਨਾਨਕ ਗੁਰ ਭਰਮ ਖੋਇਆ, ਜਦੋਂ ਭਾਈ ਬੇਨਤੀ ਕੀਤੀ ਇਹ ਸਤਿਗੁਰੂ ਪਾਤਸ਼ਾਹ ਨੇ ਰਹਿਮਤਾਂ ਕੀਤੀਆਂ, ਜਿਹੜੇ ਭਰਮ ਭੁਲੇਖੇ ਪਏ ਸਨ ਉਹ ਖੋਇਆ, ਨਾਸ ਹੋ ਗਏ। ਜਤ ਦੇਖਾ ਤਤ ਸੋਈ, ਜਦੋਂ ਇਹ ਭੁਲੇਖੇ ਨਾਸ ਹੋ ਗਏ ਨਾ, ਹੁਣ ਹਰ ਥਾਂ ਤੇ ਵਿਆਪਕ ਪ੍ਰਤੀਤ ਹੁੰਦਾ। ਇੱਥੇ ਵਿਆਪਕ ਪ੍ਰਤੀਤ ਕੀ ਹੋਣਾ ਸੀ, ਆਪਾਂ ਤਾਂ ਗੁਰਮੁਖੋ ਗੁਰੂ ਦੀਆਂ ਵੰਡੀਆਂ ਪਾ ਲਈਆਂ। ਇਹ ਜੱਟਾਂ ਦਾ ਗੁਰਦੁਆਰਾ, ਇਹ ਰਾਮਗੜੀਆਂ ਦਾ ਗੁਰਦੁਆਰਾ, ਇਹ ਛੇਂਬੇ ਸਿੰਘਾਂ ਦਾ ਗੁਰਦੁਆਰਾ, ਗੁਰਦੁਆਰਾ ਗੁਰੂ ਦਾ ਸੀ, ਆਪਾਂ ਜਾਤਾਂ ਦੇ ਗੁਰਦੁਆਰੇ ਵੰਡ ਲੈ।
ਤੁਸੀਂ ਜੱਟ ਭਰਾ ਹੋ ਤੇ ਭਾਵੇਂ 5500 ਲਿਖ ਲਓ। ਰਾਮਗੜੀਏ ਆਏ ਸਨ, ਮੈਂ 50 ਦੇ ਕੇ ਟਰਕਾ ਦਿੱਤਾ। ਇਹਦਾ ਭਾਵ ਜਿੱਥੇ ਰਾਮਗੜੀਏ ਸੇਵਾ ਕਰਦੇ ਉੱਥੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਛੋਟਾ। ਰੱਬ ਦਾ ਵਾਸਤਾ ਜੀ ਗੁਰੂ ਕੇ ਸੁੱਖ, ਮੈਂ ਬੇਨਤੀ ਕਰਾਂ ਸਾਡਾ ਮੱਕਾ ਕਾਬਾ ਦਰਬਾਰ ਸਾਹਿਬ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਗੁਰੂ ਹੈ, ਭਾਵੇਂ ਕਿਤੇ ਪ੍ਰਕਾਸ਼ ਹੈ। ਗੁਰੂ ਦੀਆਂ ਵੰਡੀਆਂ ਨਾ ਕਰੀਏ, ਆਪਾਂ ਤਾਂ ਜਾਤਾਂ ਤੇ ਵੰਡ ਲਿਆ। ਗੁਰੂ ਸਾਡੇ ਤੇ ਮਿਹਰ ਕਰੇ, ਸਾਡੇ ਕਲਗੀਧਰ ਪਾਤਸ਼ਾਹ ਤਾਂ ਸਾਡੇ ਤੇ ਇੰਨੀ ਰਹਿਮਤ ਕੀਤੀ, ਸਾਡੇ ਭੁਲੇਖੇ ਪਾਏ ਨੇ। ਸਾਨੂੰ ਤਾਂ ਗੁਰਦੁਆਰੇ ਚ ਗੁਰੂ ਨਹੀਂ ਦੀਦਾ, ਪਰ ਕਲਗੀਧਰ ਬਾਪੂ ਕਹਿੰਦਾ ਦਿਓਰਾ ਮਸੀਤ ਸੋਈ ਪੂਜਾ ਔਰ ਨਵਾਜ ਓਈ, ਮਾਨ ਸਭੇ ਏਕ ਅਨੇਕੋ ਪ੍ਰਭਾਵ ਹੈ, ਏਕੇ ਨੈਣ ਏਕੇ ਕਾਨ ਏਕੇ ਦੇ ਏਕੇ ਬਨ ਖਾਕ ਬਾਦ ਆਚਾਓ ਉਹ ਆਪ ਕੁਰ ਲਾਓ ਹੈ। ਕਲਗੀਧਰ ਬਾਪੂ ਕਹਿੰਦਾ ਦਿਓਰੇ ਦੇ ਵਿੱਚ ਵੀ ਪਰਮਾਤਮਾ ਜੇ, ਮਸੀਤ ਵਿੱਚ ਵੀ ਪਰਮਾਤਮਾ ਜੇ, ਗੁਰਦੁਆਰੇ ਦੇ ਵਿੱਚ ਹੀ ਪਰਮਾਤਮਾ ਜੇ। ਪਰਮਾਤਮਾ ਦੀਆਂ ਵੰਡੀਆਂ ਨਾ ਪਾਓ, ਪਰਮਾਤਮਾ ਦੇ ਟੋਟੇ ਨਾ ਕਰੋ, ਪਰਮਾਤਮਾ ਇੱਕ ਜੇ। ਗੁਰੂ ਸਾਡੇ ਤੇ ਕਿਤੇ ਮਿਹਰ ਕਰੇ, ਹੁਣ ਸਾਨੂੰ ਸਤਿਗੁਰੂ ਪਾਤਸ਼ਾਹ ਨੇ ਅਜਿਹਾ ਕਰਕੇ ਵਿਖਾਇਆ ਵੀ ਇਹ ਨਹੀਂ ਵੀ ਗੱਲਾਂ ਕੇਵਲ ਕਹਿਣ ਮਾਤਰ। ਕਿਤੇ ਹਰਗੋਬਿੰਦਪੁਰ ਸਾਹਿਬ ਜਾਓ, ਜਦੋਂ ਦੂਜਾ ਜੰਗ ਜਿੱਤਿਆ ਨਾ, ਤੇ ਸਤਿਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਕਹਿਣ ਲੱਗੇ ਭਾਈ ਵਿਧੀ ਚੰਦ ਕਿ ਸਾਰਿਆਂ ਤੋਂ ਪਹਿਲਾਂ ਜ਼ਰੂਰੀ ਕੰਮ ਕਰਨਾ ਜ਼ਰੂਰੀ ਕੰਮ। ਬਾਬਾ ਵਿਧੀ ਚੰਦ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ ਪਾਤਸ਼ਾਹ ਹੁਕਮ ਕਰੋ। ਕਹਿੰਦੇ ਵਿਧੀ ਚੰਦਾ, ਇੱਥੇ ਮੁਸਲਮਾਨ ਅੱਲਾ ਨੂੰ ਪਿਆਰ ਕਰਨ ਵਾਲੇ ਗੁਰਮੁਖ ਪਿਆਰੇ ਆਉਂਦੇ ਨੇ, ਪਹਿਲਾਂ ਮਸੀਤ ਬਣਾਈਏ। ਮਸੀਤ ਗੁਰਮੁਖੋ, ਉਹ ਮਸੀਤ ਅੱਜ ਵੀ ਕਾਇਮ ਹੈ। ਸਾਡੇ ਨੇਤਾਗਣ, ਮੈਂ ਕਿਸੇ 'ਤੇ ਟਿੱਪਣੀ ਨਾ ਕਰਾਂ, ਬੜੀਆਂ ਬਾਹਵਾਂ ਖਲਾਲ ਖਲਾਲ ਕੇ ਕਹਿੰਦੇ ਨੇ, ਕਿਸੇ ਦੀ ਮਸੀਤ ਢਾ ਕੇ ਮੰਦਰ ਬਣਾ ਲਿਆ ਅਤੇ ਕਿਸੇ ਮੰਦਰ ਢਾ ਕੇ ਮਸੀਤ ਬਣਾ ਲਈ, ਕਿਸੇ ਮਸੀਤ ਢਾ ਕੇ ਮੰਦਰ ਬਣਾ ਲਿਆ ਅਤੇ ਕਿਸੇ ਮੰਦਰ ਢਾ ਕੇ ਮਸੀਤ ਬਣਾ ਲਈ। ਇਹ ਗੁਰੂ ਨਾਨਕ ਦਾ ਘਰ ਹੈ, ਜਿਹਨੇ ਗੁਰਦੁਆਰੇ ਦੇ ਨਾਲ ਮਸੀਤ ਦਾ ਸਤਿਕਾਰ ਵੀ ਕੀਤਾ, ਮਸੀਤ ਬਣਾਈ। ਇਹ ਸਾਨੂੰ ਗੁਰਦੇਵ ਨੇ ਇਹ ਸਮਝਾਇਆ ਵੀ ਮਿੱਤਰਾ, ਇਹ ਨਾ ਆਖੀ ਵੀ ਮੰਦਰ ਵਿੱਚ ਗੁਰਦੁਆਰਾ ਰੱਬ ਹੋਰ ਹੈ ਅਤੇ ਮਸੀਤ ਵਿੱਚ ਹੋਰ ਹੈ, ਜਿਹੜਾ ਮੰਦਰ ਵਿੱਚ ਮਸੀਤ ਵਿੱਚ ਵੀ ਉਹ ਪਰਮਾਤਮਾ ਹੈ, ਗੁਰਦੁਆਰੇ ਦੇ ਵਿੱਚ ਵੀ ਉਹ ਹੈ, ਇਹ ਵੱਖਰੀ ਗੱਲ। ਤਕਨੀਕ ਹੈ ਤਕਨੀਕ, ਉੱਥੇ ਮੌਲਵੀ ਸਾਹਿਬ ਆਪਣੇ ਢੰਗ ਨਾਲ ਗੱਲ ਕਰਨਗੇ, ਇੱਥੇ ਪੰਡਿਤ ਜੀ ਆਪਣੇ ਢੰਗ ਨਾਲ ਗੱਲ ਕਰਨਗੇ, ਗਿਆਨੀ ਜੀ ਆਪਣੇ ਢੰਗ ਨਾਲ ਗੱਲ ਕਰਨਗੇ, ਪਰ ਪਰਮਾਤਮਾ ਵੱਖ ਵੱਖ ਨਹੀਂ, ਪਰਮਾਤਮਾ ਇੱਕ ਹੈ। ਅਤੇ ਜਿਨ੍ਹਾਂ ਦੀ ਅਵਸਥਾ ਬਣ ਗਈ, ਜਦ ਦੇਖਾਂ ਤਦ ਸੋਏ, ਗੁਰੂ ਨੇ ਕੀਤੀ ਰਹਿਮਤ, ਜਿਹਨੂੰ ਆਪਾਂ ਜਾਪ ਸਾਹਿਬ 'ਚ ਇਉਂ ਪੜ੍ਹਦੇ, ਜਤਰ ਤਤਰ ਦਿਸਾ ਵਿਸਾ ਹੋਏ ਫੈਲੂ ਅਨਰਾਗ, ਪਤਿਤ ਪਾਵਨ ਹਰ ਨਾਮਾ। ਜਿਹੜਾ ਭਾਈ ਪਰਮਾਤਮਾ ਦਾ ਨਾਮ ਹੈ ਨਾ, ਜਿਹੜੇ ਅਪਵਿੱਤਰ ਨੇ ਉਹਨਾਂ ਨੂੰ ਪਵਿੱਤਰ ਕਰ ਦਿੰਦਾ, ਪਵਿੱਤਰ। ਆਪਾਂ ਭਾਈ ਗੁਰਦਾਸ ਦੀਆਂ ਵਾਰਾਂ ਪੜ੍ਹਦੇ ਹਾਂ ਨਾ, ਕਿ ਮਹਾਂਪੁਰਖ ਚਾਣ ਚਾ ਗਣਕਾ ਵਾੜੇ ਆਏ ਖਲੋਤਾ, ਦੁਰਮ ਦੇਖ ਦਿਆਲ ਹੋਏ ਹੱਥੋਂ ਉਸਨੂੰ ਦਿੱਤੋ ਸੁਤੋਤਾ, ਲਿਵ ਲਾਗੀ ਤੇ ਸਤੋ ਤਿਉ ਦੁਰਮਤ ਪਾਪ ਕਲੇਵਰ ਧੋਤਾ, ਗਈ ਬਕੁੰਠ ਬਬਾਨ ਚੜ ਨਰਕੇ ਵਿੱਚ ਨਾ ਖਾਧੋ ਸਗੋਤਾ। ਜਿਹੜੀ ਵੇਸਵਾ ਸੀ ਨਾ, ਜਿਹਨੂੰ ਸਮਾਜ ਸਤਿਕਾਰ ਨਹੀਂ ਸੀ ਦਿੰਦਾ, ਨਾਮ ਜਪਿਆ ਤੇ ਗੁਰਮੁਖੋ ਉਹ ਵੇਸਵਾ ਵੀ ਤਰ ਗਈ, ਉਹ ਗਣਕਾ ਵੀ ਤਰ ਗਈ। ਤੂੰ ਮੇਰੇ ਪਾਤਸ਼ਾਹ ਕਹਿੰਦੇ ਪਤਤ ਪਾਵਨ ਹਰ ਨਾਮਾ, ਜਿਹੜਾ ਹਰੀ ਦਾ ਨਾਮ ਹੈ ਨਾ, ਇਹ ਭਾਈ ਪਤਤ ਜਿਹੜੇ ਅਪਵਿੱਤਰ ਨੇ ਉਹਨਾਂ ਨੂੰ ਪਵਿੱਤਰ ਕਰਨ ਵਾਲਾ ਹੈ। ਪੂਰਨ ਸੰਤ ਜਨਾ ਕੇ ਕਾਮਾ, ਜਿਹੜੇ ਭਾਈ ਪਰਮੇਸ਼ਰ ਨਾਲ ਜੁੜੀਆਂ ਪਵਿੱਤਰ ਉਹਨਾਂ ਨੇ ਨਾ, ਉਹਨਾਂ ਦੀਆਂ ਇਛਾਵਾਂ ਨੂੰ ਪੂਰੀਆਂ ਕਰਦਾ, ਕਾਮਾਂ ਤੋਂ ਭਾਵ ਕਾਮਨਾ ਇਛਾਵਾਂ। ਗੁਰ ਸੰਤ ਪਾਇਆ ਪ੍ਰਭ ਤੇ ਆਇਆ, ਗੁਰੂ ਰੂਪੀ ਸੰਤ ਦੀ ਪ੍ਰਾਪਤੀ ਕਰਕੇ ਪਰਮਾਤਮਾ ਨੂੰ ਚੇਤੇ ਕੀਤਾ, ਸਗਲ ਇੱਛਾ ਪੁੰਨੀਆ, ਜੋ ਵੀ ਮਨ ਚ ਇੱਛਾ ਸੀ ਭਾਈ ਪੂਰੀ ਹੋ ਗਈ। ਦਰਅਸਲ ਗੱਲ ਇਹਦਾ ਭਾਵ ਇਹ ਹੈ, ਜਿਹੜਾ ਉਹਦੇ ਨਾਲ ਜੁੜ ਜਾਵੇ ਗੁਰਮੁਖ, ਉਹਦੀ ਮੁੜ ਕੇ ਇੱਛਾ ਰਹਿੰਦੀ ਕੋਈ ਨਹੀਂ। ਅਰੇ ਜੇ ਇੱਛਾ ਨਾ ਤਾਂ ਸਮਝ ਲਓ ਅਜੇ ਗੱਲ ਨਹੀਂ ਜੇ ਬਣੀ, ਜਦੋਂ ਉਹਦੇ ਬਣ ਜਾਈਏ ਨਾ,
ते इच्छा अपने आप ही मुक जांदियां ने। मैं बाबा बिधी चंद जी जीवन पढ़िया, जदों घोड़े लैके गए ने ना, ते सतगुरु हरगोबिंद सच्चे पातशाह कहण लगे, भाई बिधी चंदा असीं तेरे ते बड़े खुश हाँ, ते जो मंगना मंग, गुरु तां समर्थ है। बाबा बिधी चंद कहण लगे भी महाराज जी त्रुठे होए ना, तुसीं आख्या ना बड़े प्रसन्न जे, ते मैनू होर कुछ नहीं चाहिए, मैनू तेरी खुशी चाहिए है, प्रसन्नता ही चाहिए है। तुसीं आख्या ना भी असीं बड़े खुश बिधी चंद तेरे उपर, जिहड़े मालका खुश है ना, ते मेरी इको एक मांग है भी तू मेरे ते खुश रवी। और उस मौके बाबा बिधी चंद ने एक मंग मंगी सी, मैं जदों भी गुरु ग्रंथ साहिब जी पातशाह नूं मत्था टेकदा तां शब्द पढ़दा होना मूंह च अपने च, जो बाबा बिधी चंद ने मंगिया, नाम दा रंग साध दा संग नेचा भंग बख्श। मालका नाम दा रंग चाढ़ जी, मेरा नेचा डोले ना, नाम दा रंग साध दा संग ते गुरमुखां दी संगत मिले। गुरसंत पाया प्रभु त्याया, सगल इच्छा पुनिया हों ताप बिनसे। जेड़ा मैं दा ताप है ना, वो मनुख दे अंदरों विशेष करके नास हो गया। पढ़ो, हाँ जी। हों ताप बिनसे सदा सरसे, सरसे तो पावंदा सहत रस दे, संत साधन पै सरसे। कईयां ने इहदे अर्थ करके अपना डेरा बना लिया मुड़ के, ये नहीं, सरसदा दा सहत रस दे। हों ताप बिनसे सदा सरसे, जेड़ा मैं सी ना उहदा ताप लै गया, ते सहत रस दा जीवन, रस दे सहत जीवन बन गया। प्रभ मिले चिरी विछन्या, बड़े चिर दे विछड़े सन, तुसां तरस कीता पातशाह। बाबा रविदास जी दा पावन सिखिया शब्द, बहुत जन्म विछड़े थे माधो, ए जन्म तुम्हारे लेखे, कह रविदास आस लग जीवो, चिर पयो दर्शन देखे। पता नहीं किन्ने क जन्मां दे गुरमुख विछड़े आ। गुरु पंचम पातशाह कहिंदे ने, जदों गुरु पातशाह दी होई ना रहमत, मैं चली गई, जिहड़ा चिरां दा विछोड़ा पिया सी ना उह निवृत्त हो गया। जिहड़ी जीव आत्मा सी परिपूर्ण परमात्मा च लीन हो गई, जिहनूं विद्वान वीर कहिंदे ने, जिहड़ी परतक जोत सी ਉਹ ਅਦਵੈਤਾਨੰਦ ਵਿੱਚ ਲੀਨ ਹੋ ਗਈ। ਮਨ ਸ਼ਾਂਤ ਆਈ ਵੱਜੀ ਵਧਾਈ, ਮਨ ਨੂੰ ਸ਼ਾਂਤੀ ਆ ਗਈ ਤੇ ਮਨ ਵਿੱਚ ਖੁਸ਼ੀਆਂ ਆ ਗਈਆਂ। ਵਧਾਈ ਦਾ ਅਰਥ ਹੈ ਖੁਸ਼ੀ, ਮਨ ਨੂੰ ਟਿਕਾ ਆ ਗਿਆ। ਜਿਵੇਂ ਆਪ ਪੜ੍ਹਦੇ, ਨਾਨਕ ਭਗਤਾਂ ਸਦਾ ਵਿਗਾਸ, ਜਿਹੜੇ ਭੈ ਚ ਰਹਿੰਦੇ ਨੇ ਉਹਨਾਂ ਦਾ ਮਨ ਅੱਠੇ ਪਰ ਵਿਗਾਸ ਖੇੜੇ ਚ ਰਹਿੰਦਾ, ਪਰ ਰਵੇਗਾ ਕਦੋਂ? ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਰ ਲਾਸ। ਉਸ ਪਰਮਾਤਮਾ ਦੇ ਸੁਣਨ ਕਰਕੇ ਗੁਰਮੁਖਾ ਇਹ ਤੇਰੀ ਅਵਸਥਾ ਬਣ ਸਕਦੀ ਹੈ। ਅਰਦਾਸ ਕਰੀਏ, ਮਨਹੋ ਕਦੇ ਨਾ ਵਿਸਰਾ, ਵਾਹਿਗੁਰੂ ਸਾਡੇ ਤੇ ਕਿਰਪਾ ਕਰੇ, ਤੂੰ ਸਾਨੂੰ ਕਿਤੇ ਭੁੱਲ ਨਾ ਜਾਵੀ। ਬਿਨਵੰਤ ਨਾਨਕ ਸਤਿਗੁਰ ਦਿਰੜਾਇਆ, ਜੋ ਜੀਵ ਨੇ ਕੀਤੀ ਬੇਨਤੀ ਤੇ ਸਤਿਗੁਰੂ ਪਾਤਸ਼ਾਹ ਨੇ ਦਿਰੜਾਇਆ, ਤੂੰ ਪਾਪ ਮਨੁੱਖ ਦੇ ਅੰਦਰ ਨਾਮ ਪਰਪਾਕ ਕਰ ਦਿੱਤਾ। ਤੇ ਜੇ ਗੁਰਮੁਖਾ ਜੇ ਪ੍ਰਪਾਕ ਕਰਨਾ ਤੇ ਇਉਂ ਕਰ, ਸਦਾ ਭਜ ਜਗਦੀਸ਼ਰਾ, ਜਿਹੜਾ ਜਗਤ ਦਾ ਈਸ਼ਰ ਮਾਲਕ ਹੈ ਨਾ, ਸਦੀਵੀ ਤੌਰ ਤੇ ਉਹਦਾ ਭਜਨ ਕਰ, ਭਜ ਭਜ ਕੇ ਕਰ। ਜਿਹੜੇ ਤੇਰੇ ਔਗਣ ਨੇ ਇਹ ਗੁਰਮੁਖਾ ਭਜ ਜਾਣਗੇ, ਟੁੱਟ ਜਾਣਗੇ। ਇਸ ਪ੍ਰਕਾਰ ਇਹਦੇ ਗੁਰਮੁਖਾਂ ਨੇ ਬੇਅੰਤ ਅਰਥ ਕੀਤੇ ਹਨ। ਹਾਂਜੀ, ਬਿਲਾਵਲ ਮਹੱਲਾ ਪੰਜਵਾ, ਚਰਨ ਕਮਲ ਕਾ ਆਸਰਾ, ਦੀਨੋ ਪ੍ਰਭ ਆਪ। ਜਿਨ੍ਹਾਂ ਦੇ ਭਾਈ ਪਰਮਾਤਮਾ ਨੇ ਕੀਤੀ ਨਾ ਰਹਿਮਤ, ਉਹਨਾਂ ਨੂੰ ਵਾਹਿਗੁਰੂ ਦੇ ਚਰਨ ਕਮਲਾਂ ਦਾ ਆਸਰਾ ਦਿੱਤਾ ਹੈ। ਵਾਹਿਗੁਰੂ ਦੇ ਚਰਨ ਕਮਲਾਂ ਤੋਂ ਭਾਵ ਮੈਂ ਕੱਲ ਵੀ ਜ਼ਿਕਰ ਕੀਤਾ ਸੀ, ਚਿੱਤ ਚਰਨ ਨਾਮ, ਉਹਨਾਂ ਨੂੰ ਕੇਵਲ ਤੇ ਕੇਵਲ ਇੱਕ ਨਾਮ ਦਾ ਆਸਰਾ ਹੈ। ਪ੍ਰਭ ਸਰਣਾਗਤ ਜਨ ਪਰੇ, ਜਿਹੜੇ ਪਰਮੇਸ਼ਰ ਦੇ ਪਿਆਰੇ ਨੇ ਭਾਈ, ਉਹ ਪਰਮੇਸ਼ਰ ਦੀ ਸ਼ਰਨ ਵਿੱਚ ਆ ਗਏ। ਪ੍ਰਭ ਕੀ ਸਰਨ, ਸਗਲ ਪੈ ਲਾਥੇ,
दुख बिनसे सुख पाया ताका सद प्रताप। एक पंजां सालां दे बाद रह गया ते ढाईयां सालां दे बाद रह गया, उस रब की बजारत बदल वाली नहीं, जे उहदा प्रताप है ना वह सदीवी तौर पर है। किहदा? आपां पढ़दे हां आद सच जुगाद सच हैपी सच नानक होसी पी सच नूं कहिंदे त्रै काल आबाद रूप। जदों 4.5 साल हो जांदे ने ना जिहड़े कुरसी ते बहिंदे ने, कालजा घटदा भी मुड़ के पता नहीं 6 महीनां नूं कुरसी ते बहिण दा मौका मिले कि ना मिले, पर जिहड़ा परमात्मा ना ਉਹਦਾ ਪ੍ਰਤਾਪ ਉਹਦੀ ਬਜਾਰਤ ਉਹਦਾ ਰਾਜ ਸਦੀਵੀ ਤੌਰ ਤੇ ਹੈ। ਰੱਖਣ ਹਾਰ ਅਪਾਰ ਪ੍ਰਭ, ਉਹ ਭਾਈ ਪਾਰਾ ਵਾਰ ਤੋਂ ਰਹਿਤ ਹੈ ਤੇ ਰੱਖਿਆ ਕਰਨ ਵਾਲਾ ਹੈ। ਤਾਂ ਕੀ ਨਿਰਮਲ ਸੇਵ, ਉਹਦੀ ਸੇਵਾ ਕਰਿਆ ਕਰ ਤੇ ਜਿਹੜੀ ਜਨਮਾਂ ਜਨਮਾਤਰਾਂ ਦੀ ਮੈਲ ਲੱਗੀ ਰਹਿਤ ਹੋ ਜਾਏਗਾ। ਇਹ ਮੈਲ ਲਹਿ ਜਾਏਗੀ, ਅਥਵਾ ਜਿਹੜੀ ਇਹ ਮੈਲ ਹੈ ਨਾ ਇਹ ਮਨ ਜਿਹੜੀ ਉਹ ਪਰਮਾਤਮਾ ਦਾ ਨਾਮ ਉਹ ਮਨ ਦੀ ਮੈਲ ਨੂੰ ਲਾਹ ਦਿੰਦਾ ਹੈ। ਸੋ ਇਸ ਪ੍ਰਕਾਰ ਸੇਵਾ ਕਰਨ ਕਰਕੇ ਜਿਹੜੀ ਅੰਦਰ ਦੀ ਅਵਸਥਾ ਨਾ ਇਹ ਤੇਰੀ ਸ਼ੁੱਧ ਬਣ ਜਾਏਗੀ, ਜਨਮਾਂ ਜਨਮਾਤਰਾਂ ਦੀ ਮੈਲ ਲਹਿ ਜਾਏਗੀ। ਰਾਮ ਰਾਜ ਰਾਮਦਾਸਪੁਰ ਜਿਨੇ ਗੁਰਦੇਵ, ਉਸ ਪਰਿਪੂਰਨ ਪਰਮਾਤਮਾ ਨੇ ਜੋ ਪ੍ਰਕਾਸ਼ ਸੂ ਪਰਮਾਤਮਾ ਨਾ ਉਹਨੇ ਰਾਮ ਰਾਜ ਕੀ ਬਣਾਉਣਾ ਕੀਤਾ, ਰਾਮ ਰਾਜ ਰਾਮਦਾਸਪੁਰ। ਇਹਦੇ ਵਿਦਵਾਨਾਂ ਨੇ ਵੱਖ ਵੱਖ ਹੱਥ ਕੀਤੇ ਨੇ। ਜਿਹੜੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੀ ਇਹ ਨਗਰੀ ਸੀ ਨਾ, ਇੱਥੇ ਰਾਮ ਰਾਜ ਬਣਾਇਆ ਪਾਵੇ ਤੇ ਕਿਸੇ ਪ੍ਰਕਾਰ ਦਾ ਕੋਈ ਵਿਤਕਰਾ ਨਹੀਂ। ਇੱਕ ਇਹਦੇ ਇਹ ਅਰਥ ਨੇ ਪ੍ਰਚਲ ਜਿਹੜੇ ਸੰਪਰਦਾਇ ਲੋਕ ਕਰਦੇ ਨੇ ਤੇ ਜਿਹਨਾਂ ਨੂੰ ਇਸ ਗੱਲ ਨਾਲ ਐਲਰਜੀ ਹੈ ਉਹ ਕਹਿੰਦੇ ਅਸੀਂ ਇਹ ਨਹੀਂ ਮੰਨਣਾ। ਦਰਅਸਲ ਇਹਦੇ ਅਰਥ ਇਹ ਨੇ ਜਿਹੜਾ ਰਾਮ ਦੇ ਦਾਸਾਂ ਦੀ ਪੂਰੀ ਹੈ, ਪਰਮੇਸ਼ਰ ਦੇ ਪਿਆਰਿਆਂ ਦੀ ਪੂਰੀ ਹੈ ਨਾ, ਉੱਥੇ ਕਿਸੇ ਪ੍ਰਕਾਰ ਦਾ ਵਿਤਕਰਾ ਨਹੀਂ। ਔਰ ਕਿੱਥੇ ਵਿਤਕਰਾ ਨਹੀਂ? ਜਿਹਦੀ ਸਾਧਨਾ ਗੁਰੂ ਨੇ ਕੀਤੀ, ਪ੍ਰਕਾਸ਼ ਸੂ ਪਰਮਾਤਮਾ ਨੇ ਰਹਾਉ ਬਸਰਾਮ ਦੇ ਕਰਕੇ ਕਿਰਪਾ ਕਰਦੇ ਹਨ ਸਦਾ ਸਦਾ ਹਰ ਧਿਆਈਐ। ਇਸ ਕਰਕੇ ਪਿਆਰਿਆ ਸਦੀਵੀ ਤੌਰ ਤੇ ਦਿਨੇ ਰਾਤ ਉੱਠਦਿਆਂ ਬੈਠਦਿਆਂ ਉਹਨੂੰ ਉਹਦੇ ਵੱਲ ਧਿਆਨ ਕਰ, ਵਿਘਨ ਨਾ ਲੱਗੇ। ਤੇ ਜਿਨ੍ਹਾਂ ਨੇ ਕੀਤਾ ਭਾਈ ਉਹਨੂੰ ਕਿਸੇ ਪ੍ਰਕਾਰ ਦਾ ਕੋਈ ਵਿਘਨ ਨਹੀਂ ਲੱਗਦਾ, ਰੁਕਾਵਟ ਨਹੀਂ ਪੈਂਦੀ। ਨਾਨਕ ਨਾਮ ਸਲਾਹੀਆ, ਉਸ ਪ੍ਰਮਾਤਮਾ ਦੇ ਨਾਮ ਦੀ ਸਿਫਤੋਂ ਸਲਾਹ ਕਰੀਏ, ਅਥਵਾ ਨਾਮ ਜਪ ਜਪ ਕੇ ਉਹਦੀ ਸਿਫਤੋਂ ਸਲਾਹ ਕਰਨਾ ਕਰੀਏ। ਦੁਸ਼ਮਣ ਭਾਗਾ, ਜਿਹੜਾ ਭਾਈ ਤੇਰੇ ਅੰਦਰ ਭੈ ਹੈ ਨਾ, ਅਥਵਾ ਜਿਹੜੇ ਤੇਰੇ ਵੈਰੀ ਨੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਇਤਿਆਦਿਕ, ਇਹ ਭੱਜ ਜਾਣਗੇ, ਨਾਸ਼ ਹੋ ਜਾਣਗੇ। ਬਿਲਾਵਲ ਮਹੱਲਾ ਪੰਜਵਾ, ਮਨ ਤਨ ਪ੍ਰਭ ਆਰਾਧੀਆ। ਇਹ ਨਹੀਂ ਉਪਰੋਂ ਉਪਰੋਂ ਫਾਰਮੈਲਿਟੀ ਦੇ ਤੌਰ ਤੇ ਮਨ ਤੇ ਤਨ ਕਰਕੇ ਪਰਮਾਤਮਾ ਦੀ ਆਰਾਧਨਾ ਕਰਨਾ ਕਰੀਏ। ਮਿਲ ਸਾਧ ਸਮਾਗਾ, ਸਾਧ ਸੰਗਤ ਵਿੱਚ ਜਾ ਕਰਕੇ ਆਪਾਂ ਆਮ ਕਰਕੇ, ਦਰਅਸਲ ਇਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਸਾਡੇ ਚ ਰਿਵਾਜ ਚੱਲਿਆ ਵੀ ਘਰਾਂ ਚ ਪ੍ਰਕਾਸ਼ ਕਰਨਾ। ਕਈਆਂ ਨੇ ਮਿਆਨੀ ਚ ਪ੍ਰਕਾਸ਼ ਕੀਤਾ, ਥੋੜਾ ਜਿਹਾ 4 ਫੁੱਟ ਥਾਂ, ਇਹ ਗੁਰਮੁਖੋ ਗੁਰੂ ਦਾ ਅਪਮਾਨ ਹੈ। ਜੇ ਅਸੀਂ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝਦੇ ਹਾਂ ਤੇ ਪੌੜੀਆਂ ਦੇ ਥੱਲੇ ਮਿਆਨੀ ਚ ਪ੍ਰਕਾਸ਼ ਦਾ ਕੀ ਮਤਲਬ ਹੋਇਆ? ਸਾਨੂੰ ਦਾਇਤ ਹੈ ਗੁਰੂ ਦੁਆਰੇ ਹੋਏ ਸੋਝੀ ਪਏ ਸੀ ਗੁਰਮੁਖੋ। ਕਈਆਂ ਦੇ ਕਰ ਪ੍ਰਕਾਸ਼ ਤੇ ਕਹਿੰਦੇ ਗਿਆਨੀ ਜੀ ਮੈਨੂੰ 50 ਸਾਲ ਹੋ ਗਏ ਨੇ, ਮੈਂ ਕਦੇ ਨਾਗਾ ਨਹੀਂ ਪਾਇਆ ਕਰ ਪ੍ਰਕਾਸ਼ ਕੀਤਾ, ਤੇ ਸਿਆਪਾ ਤਾਂ ਮੈਂ ਦੇ ਮਾਰਦਾ ਹੈ। ਗੁਰਦੁਆਰੇ ਤਾਂ ਜਾਈਦਾ ਆਪਣੇ ਨਾਲੋਂ ਚੰਗਿਆਂ ਨੂੰ ਵੇਖ ਕੇ ਤੇ ਆਪਣੇ ਆਪ ਤੇ ਸ਼ਰਮ ਆਉਂਦੀ, ਮੇਰੇ ਤਾਂ ਪੱਲੇ ਕੱਖ ਨਹੀਂ, ਮੈਂ ਮਰਦੀ ਹੈ। ਗੁਰਦੁਆਰੇ ਤਾਂ ਆਈਦਾ ਆਪਣੇ ਨਾਲੋਂ ਚੰਗਿਆਂ ਨੂੰ ਵੇਖ ਕੇ ਤੇ ਮਨ ਨੂੰ ਹਲਾਉਣਾ ਆਉਂਦਾ ਵੀ ਮੇਰੇ ਤਾਂ ਪੱਲੇ ਕੱਖ ਨਹੀਂ, ਗੁਰੂ ਪਾਤਸ਼ਾਹ ਕਿਤੇ ਮੇਰੇ ਤੇ ਕਿਰਪਾ ਕਰ। ਗੁਰਦੁਆਰੇ ਦੀ ਇੰਪੋਰਟੈਂਸ ਇਹ ਹੈ। ਮਿਲ ਸਾਧ ਸਮਾਗੇ ਤੋਂ ਭਾਵ ਹੈ ਸਾਧ ਸਮਾਗਮ ਵਿੱਚ ਜਾ ਕੇ ਪਰਮੇਸ਼ਰ ਦੇ ਪਿਆਰਿਆਂ ਦੇ ਕੋਲ ਬਹਿ ਕੇ ਜਦੋਂ ਤੂੰ ਮਨ ਕਰਕੇ ਤਨ ਕਰਕੇ ਪਰਮਾਤਮਾ ਦਾ ਚਿੰਤਨ ਕਰੇਗਾ ਤਾਂ ਉਚਰਤ ਗੁਣ ਗੋਪਾਲ ਜਸ, ਉਚਰਤ ਤੋਂ ਭਾਵ ਹੁੰਦਾ ਬੋਲਣਾ, ਜਿਹੜਾ ਸਾਰਿਆਂ ਦੀ ਪਾਲਣਾ ਕਰਨ ਵਾਲਾ ਨਾ
ਜਦੋਂ ਉਹਦੇ ਗੁਣਾਂ ਦਾ ਆਚਰਨ ਕਰੇਗਾ ਤਾਂ ਦੂਰ ਤੇ ਜਮ ਭਾਗੈ, ਜਿਹੜਾ ਜਮ ਰਾਜਾ ਲਾਗੇ ਨਹੀਂ ਆਏਗਾ, ਕਹਿੰਦੇ ਦੂਰੋਂ ਭੱਜੇਗਾ। ਆਪਾਂ ਪੜ੍ਹਦੇ ਹਾਂ ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹੋ ਨਾ ਤੂੰ ਨਹਿ ਛੁੱਟੇ ਨਿਗਟ ਨਾ ਜਾਈ ਹੋ ਦੂਤ, ਰਾਮ ਨਾਮ ਜੋ ਜਨ ਜਪੈ। ਇੱਥੇ ਹਿੰਦੂ ਦੀ ਗੱਲ ਨੀ, ਸਿੱਖ ਦੀ ਗੱਲ ਨੀ, ਮੁਸਲਮਾਨ ਦੀ ਗੱਲ ਨੀ, ਬੱਚੇ ਤੇ ਬਜ਼ੁਰਗ ਦੀ ਗੱਲ ਨੀ। ਹਜ਼ੂਰ ਕਹਿੰਦੇ ਜਿਨ੍ਹਾਂ ਜਿਨ੍ਹਾਂ ਨੇ ਗੁਰਮੁਖੋ ਪਰਮਾਤਮਾ ਦਾ ਨਾਮ ਜਪਣਾ ਕੀਤਾ, ਆਨ ਦਿਨ ਸਦ ਜਾਗੈ, ਉਹ ਭਾਈ ਸਦੀਵੀ ਤੌਰ ਤੇ ਸੁਚੇਤ ਹੋ ਗਏ, ਉਹ ਦਿਨੇ ਤੇ ਰਾਤ ਸੁਚੇਤ ਰਹਿੰਦੇ ਹਨ। ਤੰਤ ਮੰਤ ਨਹਿ ਜੋ ਹਈ, ਕਈ ਤਰ੍ਹਾਂ ਦੇ ਸਾਡੇ ਅੰਦਰ ਵਹਿਮ ਪਏ ਨੇ, ਕਈਆਂ ਨੇ ਆ ਸ਼ਨੀਵਾਰ ਹੁੰਦਾ ਨਾ, ਸ਼ਨੀਵਾਰ ਤੇ ਮਾਂ ਖਿਲਾਰਨਗੇ ਮਾਂ, ਉਹ ਭਰਿਆ ਕਿਤੇ ਗੁਰੂ ਕੇ ਲੰਗਰ ਚ ਮਾਂ ਪਾ ਤੇ ਗੁਰੂ ਕਾ ਸਿੱਖ ਅਰਦਾਸ ਕਰੇ ਵੀ ਪਾਤਸ਼ਾਹ ਜਿਹੜੇ ਭੰਡਾਰਿਓ ਭੰਡਾਰੇ ਆਏ ਭੰਡਾਰੇ ਭਰਪੂਰ ਕਰਦੇ, ਉੱਥੇ ਤਾਂ ਰੁੜ ਗਏ ਮਾਂ। ਕਈ ਸ਼ਨੀਵਾਰ ਵਾਲੇ ਦਿਹਾੜੇ ਝਾੜੂ ਖਿਲਾਰਨਗੇ ਚੌਂਕ ਚ, ਚੌਂਕ ਵਿੱਚ ਝਾੜੂ ਖਿਲਾਰਨ ਨਾਲ ਗੱਲ ਨਹੀਂ ਬਣਨੀ। ਹਾਂ, ਝਾੜੂ ਲੈ ਕੇ ਚੌਂ ਵਰਨਾ ਦੇ ਬੂਹਿਆਂ ਅੱਗੇ ਝਾੜੂ ਮਾਰ ਪੀ ਸਾਰੇ ਸਤਿਕਾਰਯੋਗ ਨੇ, ਗ੍ਰਹਿ ਟਲ ਜਾਏਗਾ। ਚੌਂਕ ਵਿੱਚ ਝਾੜੂ ਖਿਲਾਰ ਨਾਲ ਗੱਲ ਨਹੀਂ ਬਣਨੀ, ਚੌਂਕ ਵਿੱਚ ਮਾਂ ਦੀ ਦਾਲ ਖਿਲਾਰ ਨਾਲ ਗੱਲ ਨਹੀਂ ਬਣਨੀ। ਇਸ ਤਰ੍ਹਾਂ ਦੇ ਕਈ ਤਰ੍ਹਾਂ ਦੇ ਤੰਤਰ ਮੰਤਰ ਕਰਦੇ ਹਾਂ, ਮੰਤਰ ਦਾ ਭਾਵ ਹੁੰਦਾ ਬੋਲਣਾ। ਸੋ ਇਸੇ ਪ੍ਰਕਾਰ ਤੰਤਰ ਦਾ ਭਾਵ ਹੁੰਦਾ ਜਿਵੇਂ ਮੰਤਰ ਦਾ ਭਾਵ ਬੋਲਣਾ, ਔਰ ਇੱਥੇ ਬੈਠ ਕਰਕੇ ਕਿਸੇ ਦੇ ਪ੍ਰਤੀ ਕੁਝ ਜਾਪ ਕਰਨਾ, ਇਹ ਤੰਤਰ। ਤੇ ਜਿਹੜਾ ਇਹ ਕਹਿਣਾ ਵੀ ਖੱਬੇ ਗਿੱਟੇ ਤੇ ਬਾਲੀ ਤੇ ਸੱਜੇ ਤੇ ਬਾਲੀ, ਇਹਨੂੰ ਕਹਿੰਦੇ ਨੇ ਜੰਤਰ। ਇਹ ਤਿੰਨ ਤਰ੍ਹਾਂ ਕਹਿੰਦੇ ਜੰਤਰ ਮੰਤਰ ਤੰਤਰ। ਤੋ ਮੇਰੇ ਪਾਤਸ਼ਾਹ ਕਹਿੰਦੇ ਨੇ ਭਾਈ ਤੰਤ ਮੰਤ ਨੇ ਜੋ ਹੀ, ਜਿਹੜਾ ਇਹ ਤੰਤਰ ਤੇ ਮੰਤਰ ਨੇ ਨਾ, ਇਹ ਉਹਨਾਂ ਨੂੰ ਟੱਚ ਨਹੀਂ ਕਰ ਸਕੇਗਾ। ਜੋਈ ਦੂ ਭਾਵ ਹੁੰਦਾ ਜਿਵੇਂ ਪਹਿਲਵਾਨ ਘੁੜਦੇ ਤੇ ਪਹਿਲਾਂ ਇੱਕ ਦੂਜੇ ਨੂੰ ਟੋਹਦੇ ਨੇ, ਉਹਨੂੰ ਕਹਿੰਦੇ ਜੋਹਣਾ। ਜਿਹੜੇ ਇਹ ਤੰਤਰ ਤੇ ਮੰਤਰ ਨੇ ਉਹਨਾਂ ਦੇ ਲਾਗੇ ਨਹੀਂ ਆ ਸਕਣਗੇ, ਚਾਖ ਨਾ ਲੱਗਾ, ਫਿਰ ਨਜ਼ਰ ਨਹੀਂ ਲੱਗੇਗੀ। ਆ ਕਈ ਬੀਬੀਆਂ ਭੈਣਾਂ ਬੱਚਿਆਂ ਨੂੰ ਕਾਲਾ ਜਾਂ ਥਰਮਾ ਲਾਉਣਗੀਆਂ ਥੋੜਾ ਜਿਹਾ ਕਿ ਮੇਰੇ ਪੁੱਤ ਨੂੰ ਨਜ਼ਰ ਨਾ ਲੱਗ ਜਾਏ। ਮੈਂ ਕਿਹਾ ਬੀਬੀ ਤੂੰ ਇਉਂ ਕਰ ਵੀ ਸਾਰੀ ਸ਼ੀਸ਼ੀ ਮੂੰਹ ਦੇ ਮਰਦੇ ਖਾਂ, ਵੀ ਮਾੜਾ ਜਿਹਾ ਟਿੱਕਾ ਲਾਇਆ ਤੇ ਤੂੰ ਕਹਿੰਦੀ ਵੀ ਨਜ਼ਰ ਨਹੀਂ ਲੱਗੇਗੀ ਤੇ ਬਾਕੀ ਦਾ ਚਿਹਰਾ ਫਿਰ ਨੰਗਾ ਰਹਿ ਗਿਆ। ਤਵੇ ਤੇ ਕਾਲ ਲਾਉਣ ਨਾਲ ਇਹ ਨਹੀਂ ਜੀ ਕੰਮ ਬਣਨਾ, ਮੇਰੇ ਪੁੱਤ ਨੂੰ ਨਜ਼ਰ ਨਾ ਲੱਗ ਜਾਏ। ਹਾਂ, ਗੁਰੂ ਪਾਤਸ਼ਾਹ ਨੇ ਕਲੀਅਰ ਕੱਟ ਆਖਿਆ ਵਿਘਨ ਨਾ ਕੋ ਲੱਗਦਾ ਪ੍ਰਪੈ ਅਰਦਾਸ, ਜਿਹਨੇ ਅਰਦਾਸ ਕੀਤੀ ਵਿਘਨ ਨਹੀਂ ਲੱਗਦਾ। ਤੋ ਮੇਰੇ ਪਾਤਸ਼ਾਹ ਕਹਿੰਦੇ ਨਾ ਤੰਤਰ ਤੇ ਨਾ ਮੰਤਰ ਤੇ ਨਾ ਜਿਹੜੀ ਕਹਿੰਦੇ ਨਿਗਾਹ ਲੱਗ ਜੂ, ਆਪਾਂ ਕਹਿੰਦੇ ਮੇਰੇ ਪੁੱਤ ਨੂੰ ਨਜ਼ਰ ਲੱਗ ਗਈ ਹੈ, ਇਹ ਨਜ਼ਰ ਨਹੀਂ ਲੱਗੇਗੀ। ਰਹਾਓ, ਵਿਸਰਾਮ ਦੇ ਕਰਕੇ ਕਿਰਪਾ ਕਰਦੇ ਹਨ। ਕਾਮ ਕ੍ਰੋਧ ਮਦ ਮਾਨ ਮੋਹ, ਇਸ ਪ੍ਰਕਾਰ ਕਾਮ ਵਿਕਾਰ ਅਥਵਾ ਕਾਮਨਾ ਇਸ਼ਾਵਾਂ, ਕ੍ਰੋਧ ਗੁੱਸਾ ਮਦ ਹੰਕਾਰ ਇਤਿਆਦਿਕ, ਅਨੁਰਾਗ ਮੋਹ ਕਾਮ ਕ੍ਰੋਧ ਹੰਕਾਰ, ਔਰ ਇਹ ਮੇਰਾ ਇਹ ਗੈਰ ਇਹ ਸਾਰੇ ਨਾਸ ਹੋ ਜਾਣਗੇ। ਆਨੰਦ ਮਗਨ ਰਸ ਰਾਮ ਰੰਗ, ਗੁਰਮੁਖਾ ਵਾਹਿਗੁਰੂ ਨਾਲ ਪ੍ਰੇਮ ਕਰ, ਦਿਨੇ ਰਾਤ ਖੁਸ਼ੀਆਂ ਬਣੀਆਂ ਰਹਿਣਗੀਆਂ, ਤੂੰ ਖੁਸ਼ੀ ਚ ਮਸਤ ਰਹੇਗਾ, ਖੁਸ਼ੀ ਦਾ ਆਨੰਦ ਮਾਣੇਗਾ, ਅੱਠੇ ਪੈਰ ਕੌਣ ਮਾਣਗੇ। ਨਾਨਕ ਸਰਨਾਗਾ, ਹਜ਼ੂਰ ਕਹਿੰਦੇ ਜਿਹੜੇ ਪਰਮੇਸ਼ਰ ਦੀ ਸ਼ਰਨ ਚ ਆ ਗਏ ਨੇ ਨਾ, ਉਹ ਦਿਨੇ ਰਾਤ ਆਨੰਦ ਦੇ ਸਹਿਤ ਰਹਿਣਗੇ। ਸਤਿਗੁਰੂ ਪਾਤਸ਼ਾਹ ਸਾਡੇ ਤੇ ਕਿਰਪਾ ਕਰਨ, ਸਾਡੀ ਇਹ ਅਵਸਥਾ ਬਣੇ। ਇਹ ਹਜ਼ੂਰ ਦੇ ਚਰਨਾਂ ਚ ਅਰਦਾਸ ਬੇਨਤੀ, ਮੈਂ ਕੱਲ ਵੀ ਬੇਨਤੀ ਕੀਤੀ ਸੀ, ਸਤਿਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਤੂੰ ਸ੍ਰਿਸ਼ਟੀ ਦਾ ਮਾਲਕ ਹੈ, ਤੂੰ ਆਪ ਪਰਮੇਸ਼ਰ ਸਰੂਪ ਹੈ, ਤੇ ਕਰੋਨੇ ਦਾ ਤਾਪ ਥਾਂ ਥਾਂ ਤੇ ਲੱਗਾ, ਵੱਡੀਆਂ ਵੱਡੀਆਂ ਹਕੂਮਤਾਂ ਨੇ ਬਾਂਹ ਖੜੀਆਂ ਕਰ ਦਿੱਤੀਆਂ ਨੇ, ਤੂੰ ਰਹਿਮਤ ਕਰ, ਕਿਰਪਾ ਕਰ, ਇਸ ਸੰਸਾਰ ਦੇ ਸੰਕਟ ਦੀ ਨਿਵਿਰਤੀ ਕਰ, ਇਹ ਤੇਰੇ ਚਰਨਾਂ ਚ ਅਰਦਾਸ ਬੇਨਤੀ ਹੈ। ਤੂੰ ਰਹਿਮਤ ਕਰ ਸਕਦਾ, ਤੂੰ ਗੁੰਗੇ ਕੋਲੋਂ ਗੀਤਾ ਦੇ ਅਰਥ ਕਰਾ ਸਕਦਾ, ਤੂੰ ਕੋਹੜੀ ਨੂੰ ਨਰੋਆ ਕਰ ਸਕਦਾ, ਇਹ ਸਾਰੇ ਸੰਸਾਰ ਤੇ ਰਹਿਮਤ ਕਰ, ਇਹ ਠੰਡ ਵਰਤਾ, ਇਹ ਤੇਰੇ ਚਰਨਾਂ ਚ ਅਰਦਾਸ ਬੇਨਤੀ ਹੈ। ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਕਿਰਪਾ ਕਰੋ, ਰਹਿਮਤ ਕਰੋ, ਅਸੀਂ ਮਨ ਕਰਕੇ ਤਨ ਕਰਕੇ ਤੇਰੇ ਚਰਨਾਂ ਦੇ ਨਾਲ ਜੁੜੇ ਰਹੀਏ,
ਇਹ ਸਾਡੀ ਬੇਨਤੀ ਪ੍ਰਵਾਨ ਕਰੀ ਭੁੱਲਾਂ ਚੁੱਕਾਂ ਦੀ ਮਾਫੀ ਜੀ। ਕਾਮ ਕ੍ਰੋਧ ਮਦ ਮਾਨ ਮੋਹ ਬਿਨਸੇ ਅਨੁਰਾਗ ਆਨੰਦ ਮਗਨ ਰਸ ਰਾਮ ਰੰਗ ਨਾਨਕ ਸਰਨਾਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।